हेलो एवरीवन, वेलकम टू द हैप्पी सर क्लासेस। साड़ी चल रही पंजाब ज्ञान सीरीज़ दे विच तो थोड़ा जा हट के असी अज एक नवे टॉपिक नू डिस्कस करांगे, जिन्हें दे विचों अक्सर ही एग्जाम दे विच क्वेश्चन पूछे जाते ने। उस दे विचों अक्सर एक दो क्वेश्चन अक्सर ही पूछा जाता है। कदे इह जा कोई एग्जाम नहीं होया जिस इस टॉपिक दे विचों कदे क्वेश्चन ना पूछा जावे। वो की है गांधी नेरा। गांधी नेरा नूं असीं डिस्कस करांगे, जिहड़े मतलब ज़्यादा तो ज़्यादा इंपोर्टेंट चीज़ा ने गी, असीं उसनों मोस्ट इंपोर्टेंट चीज़ा ने उन्हां नूं डिस्कस करन दी कोशिश करांगे। सो चलो शुरू करते हैं, एक एक करके सारियां गल्लां नूं डिस्कस करांगे। चलो जी, गांधी नेरा सीगा जिहड़ा, सब तो पहला तां क्वेश्चन कई पूछ लैंदा कि गांधी दा जन्म सीगा जिहड़ा कदों होया सी। 2 अक्टूबर 1869 ਨੂੰ ਹੋਇਆ ਸੀ, 1869 ਨੂੰ 2 ਅਕਤੂਬਰ ਨੂੰ। ਇਸ ਦਿਨ ਨੂੰ ਨੋਨ ਵਾਇਲੈਂਸ ਡੇ ਵੀ ਮਨਾਇਆ ਜਾਂਦਾ ਹੈ। ਇਹਨਾਂ ਦਾ ਪੂਰਾ ਨਾਮ ਸੀਗਾ ਮੋਹਨਦਾਸ ਕਰਮਚੰਦ ਗਾਂਧੀ। ਬੇਸਿਕਲੀ ਕਰਮਚੰਦ ਗਾਂਧੀ ਇਹਦੇ ਫਾਦਰ ਦਾ ਨਾਮ ਸੀ, ਇੱਥੋਂ ਲਿਆ ਸੀ ਇਹਨੇ ਮੋਹਨਦਾਸ ਆਪਣਾ ਨਾਮ ਸੀ, ਕਰਮਚੰਦ ਇਹਦੇ ਫਾਦਰ ਦਾ ਨਾਮ, ਗਾਂਧੀ ਇਹਨਾਂ ਸਰਨੇਮ ਉੱਥੋਂ ਲਿਆ। ਮਦਰ ਸੀਗੀ ਜਿਹੜੀ, ਮਾਤਾ ਦਾ ਨਾਮ ਪਤਾਲੀ ਬਾਈ ਸੀ, ਪਟਾਲੀ ਬਾਈ ਵੀ ਕਹਿੰਦੇ ਨੇ। ਇਸ ਦੀ ਵਾਈਫ ਸੀਗੀ ਜਿਹੜੀ ਕਸਤੂਰਬਾ ਗਾਂਧੀ, ਇਹਦੀ ਸ਼ਾਦੀ ਬਹੁਤ ਜਲਦੀ ਹੀ ਹੋ ਜਾਂਦੀ ਹੈ। ਅਤੇ ਇਹਦਾ ਜਨਮ ਸੀਗਾ ਜਿਹੜਾ ਪੋਰਬੰਦਰ ਗੁਜਰਾਤ ਦੇ ਵਿੱਚ ਹੁੰਦਾ ਹੈ। ਪੋਲੀਟੀਕਲ ਗੁਰੂ ਸੀਗੇ ਜਿਹੜੇ ਗੋਪਾਲ ਕ੍ਰਿਸ਼ਨ ਗੋਖਲੇ ਨੇ। ਇਹਨਾਂ ਦੀ ਪਰਸਨਲ ਸੈਕਟਰੀ ਸੀਗੀ ਜਿਹੜੀ ਮਹਾਦੇਵ ਦਸਾਈ, ਇਹਦੇ ਵਿੱਚ ਕੁਸ਼ਚਨ ਕਈ ਵਾਰੀ ਪੁੱਛਿਆ ਜਾਂਦਾ ਹੈ। ਲਿਟਰੇਚਰ ਜਿਹੜਾ ਜਿਹੜਾ ਇਹਨਾਂ ਨੇ ਪੜ੍ਹਿਆ, ਜਿਸਨੇ ਬਹੁਤ ਜ਼ਿਆਦਾ ਇਨਫਲੂਐਂਸ ਕੀਤਾ, ਉਸ ਲਿਟਰੇਚਰ ਦੇ ਵਿੱਚ ਅਨਟੂ ਦਿਸ ਲਾਸਟ ਬੁੱਕ ਮੋਸਟ ਇੰਪੋਰਟੈਂਟ ਪੁੱਛੀ ਜਾਂਦੀ ਹੈ ਕਿ ਕਿਸ ਦੀ ਹੈ, ਰਸਕਨ ਬੌਂਡ ਦੀ ਹੈ। ਇਹਨਾਂ ਦੇ ਪੁਆਇੰਟ ਆਫ ਵਿਊ ਨੂੰ ਵੀ ਪੁੱਛੀ ਜਾਂਦੀ ਹੈ ਕਿ ਰਸਕਨ ਬੌਂਡ ਦੀ ਜਿਹੜੀ ਬੁੱਕ ਸੀਗੀ ਅਨਟੂ ਦਿਸ ਲਾਸਟ, ਇਹਨੇ ਗਾਂਧੀ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਅਤੇ ਇਹ ਬੁੱਕ ਨੂੰ ਮੈਂ ਆਪਣੇ ਚੈਨਲ ਦੇ ਉੱਤੇ ਬਿਲਕੁਲ ਡਿਸਕਸ ਕਰ ਚੁੱਕੇ ਹਾਂ। ਇਹਦੀ ਥਿਊਰੀ ਦੀ ਫੋਰਮ ਦੇ ਵਿੱਚ ਮੋਸਟ ਇੰਪੋਰਟੈਂਟ ਗੱਲਾਂ ਨੇ ਜਿਹੜੀਆਂ ਇਸ ਬੁੱਕ ਦੇ ਵਿੱਚ ਲਿਖੀਆਂ ਹੋਈਆਂ। ਸਰਵੋਦਿਆ ਦੀ ਗੱਲ ਕੀਤੀ ਗਈ ਹੈ, ਅਪ ਟੂ ਅਪਲਿਫਟ ਆਲ ਦੀ ਸੁਸਾਇਟੀ ਦੀ ਗੱਲ ਕੀਤੀ ਗਈ ਹੈ, ਉਹ ਸਾਰੀਆਂ ਗੱਲਾਂ ਨੇ ਜਿਹੜੀਆਂ, ਉਹ ਮੈਂ ਆਪਣੀ ਬੁੱਕ ਜਿਸ ਇਸ ਦੇ ਉੱਤੇ ਲਿੰਕ ਪਿਆ ਉੱਥੇ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਲੀਵ ਟੋਲਸਟਾਈ ਨੂੰ ਬਹੁਤ ਪ੍ਰਭਾਵਿਤ ਕੀਤਾ। ਲੀਵ ਟੋਲਸਟਾਈ ਨੂੰ ਇਹਨਾਂ ਨੇ ਬਹੁਤ ਪੜ੍ਹਿਆ, ਬਾਈਬਲ ਸੀਗੀ ਜਿਹੜੀ ਕ੍ਰਿਸਚੈਨਿਟੀ ਦੀ ਉਸਨੂੰ ਬਹੁਤ ਪੜ੍ਹਿਆ, ਅਤੇ ਗੀਤਾ ਜਿਹੜੀ ਹਿੰਦੂ ਧਰਮ ਦੀ ਉਸਨੂੰ ਵੀ ਇਹਨੇ ਬਹੁਤ ਜ਼ਿਆਦਾ ਪੜ੍ਹਿਆ। ਇਹਨਾਂ ਚੀਜ਼ਾਂ ਨੇ ਇਹਨਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਜਿਹੜਾ ਇਹਨੇ ਆਪ ਇਹਨੇ ਕੁਛ ਵਰਕ ਲਿਟਰੇਰੀ ਫੋਰਮ ਦੇ ਵਿੱਚ ਲਿਖਿਆ ਸੀਗਾ, ਜਿਹੜਾ ਇਹਨੇ ਕੁਛ ਲਿਖੇ ਬੁੱਕਸ ਨੇ ਉਹਨਾਂ ਵਿੱਚੋਂ ਇੱਕ ਇਹਨਦੀ ਆਟੋਬਾਇਓਗ੍ਰਾਫੀ ਹੈ, ਮੈਂ ਐਕਸਪੈਰੀਮੈਂਟ ਵਿਦ ਟਰੁੱਥ, ਸੱਚ ਦੇ ਨਾਲ ਮੇਰਾ ਸਾਹਮਣਾ ਮੇਰਾ ਤਜਰਬਾ, 1927 ਦੇ ਵਿੱਚ ਲਿਖੀ ਗਈ ਸੀ ਜਿਹੜੀ ਆਟੋਬਾਇਓਗ੍ਰਾਫੀ, ਖੁਦ ਦੀ ਜੀਵਨੀ ਬਾਰੇ ਲਿਖ ਦੱਸਦੀ ਹੈ। ਉਸ ਤੋਂ ਬਾਅਦ ਇਹਨਾਂ ਨੇ ਇੰਡੀਅਨ ਓਪੀਨੀਅਨ ਨਾਮ ਦਾ ਇੱਕ ਪੱਤਰ ਸ਼ੁਰੂ ਕੀਤਾ ਸੀਗਾ, ਜਿਹੜਾ ਜਦੋਂ ਇਹ ਸਾਊਥ ਅਫਰੀਕਾ ਦੇ ਵਿੱਚ ਸੀ। ਇੰਡੀਅਨ ਓਪੀਨੀਅਨ ਹਰੀਜਨ ਇਹਨਾਂ ਨੇ ਉਦੋਂ ਲਿਖਿਆ ਸੀਗਾ ਜਦੋਂ 1931 ਤੋਂ ਬਾਅਦ, 1932 ਨੂੰ ਪੂਨਾ ਪੈਕਟ ਹੁੰਦਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਨਾਲ ਅਨਟੱਚਬਿਲਟੀ ਦੀ ਗੱਲ ਕਰਦੇ ਸੀਗੇ, ਜਦੋਂ ਉਸ ਵਕਤ ਇਹਨਾਂ ਨੇ ਅਪਲਿਫਟ ਆਲ ਦੀ ਸੁਸਾਇਟੀ ਲਈ ਗੱਲ ਕੀਤੀ। ਅਤੇ ਹਰੀਜਨ ਨਾਮ ਦਾ ਇੱਕ ਪੱਤਰ ਲਿਖਿਆ ਹਰੀਜਨ, ਜਿਹਦੇ ਵਿੱਚ ਸਾਰਿਆਂ ਨੂੰ ਸਨ ਆਫ ਦੀ ਗੋਡ ਦਰਸਾਇਆ ਗਿਆ। ਯੰਗ ਇੰਡੀਆ ਵੀ ਇਹਨਾਂ ਨੇ ਲਿਖਿਆ ਸੀਗਾ, ਨਵਜੀਵਨ ਵੀ ਇਹਨਾਂ ਨੇ ਪੱਤਰ ਲਿਖਿਆ। ਇਸ ਤਰ੍ਹਾਂ ਹੀ ਫਾਦਰ ਆਫ ਨੇ, ਇਹਨਾਂ ਨੂੰ ਕਈ ਨਾਮ ਦੇ ਨਾਲ ਹੋਰ ਵੀ ਜਾਣਿਆ ਜਾਂਦਾ ਹੈ, ਜਿਹਨਾਂ ਨੂੰ ਫਾਦਰ ਆਫ ਨੈਸ਼ਨ ਵੀ ਕਿਹਾ ਜਾਂਦਾ ਹੈ। ਫਾਦਰ ਆਫ ਮਤਲਬ ਕਿ ਬਾਪੂ ਕਹਿੰਦੇ ਨੇ, ਜਿਵੇਂ ਇਸ ਤਰ੍ਹਾਂ ਇਸ ਨੂੰ ਦੇਸ਼ ਦਾ ਬਾਪੂ, ਉਹ ਕਿਸ ਨੇ ਕਿਹਾ ਸੀ? ਸੁਭਾਸ਼ ਚੰਦਰ ਬੋਸ ਨੇ 1944 ਦੇ ਵਿੱਚ ਕਿਹਾ। ਸੁਭਾਸ਼ ਚੰਦਰ ਬੋਸ ਉਹੀ ਹੈ ਜਿਸਨੇ INC ਦੀ ਉਹ
ਇੰਡੀਅਨ ਮਿਲਟਰੀ ਅਕੈਡਮੀ ਦੀ ਜਿਹੜੀ ਸਟਾਰਟਿੰਗ ਕੀਤੀ ਸੀਗੀ ਸੁਭਾਸ਼ ਚੰਦਰ ਬੋਸ ਨੇ। ਉਸ ਤੋਂ ਬਾਅਦ ਮਹਾਤਮਾ ਵੀ ਇਹਨਾਂ ਨੂੰ ਕਿਹਾ ਸੀ ਰਵਿੰਦਰਨਾਥ ਟੈਗੋਰ ਜੀ ਨੇ। ਰਵਿੰਦਰਨਾਥ ਟੈਗੋਰ ਜੀ ਨੇ ਇਹਨੂੰ ਇਸ ਦੇ ਇਹਨਾਂ ਨੇ ਗੁਰੂਦੇਵ ਰਵਿੰਦਰਨਾਥ ਟੈਗੋਰ ਜੀ ਨੂੰ ਕਿਹਾ। ਮਹਾਤਮਾ ਸੀਗਾ ਜਿਹੜਾ ਮਹਾਤਮਾ ਸ਼ਬਦ ਸੀਗਾ ਰਵਿੰਦਰਨਾਥ ਟੈਗੋਰ ਨੇ ਗਾਂਧੀ ਨੂੰ ਕਿਹਾ ਸੀ, ਅਤੇ ਗੁਰੂਦੇਵ ਸੀਗਾ ਜਿਹੜਾ ਟੈਗੋਰ ਨੂੰ ਮਹਾਤਮਾ ਗਾਂਧੀ ਨੇ ਕਿਹਾ। ਇਸ ਤਰ੍ਹਾਂ ਹੀ ਗੱਲ ਚੱਲਦੀ ਜਾਣ ਉਸੀ ਸਾਨੂੰ ਪਤਾ ਹੈ ਕਿ ਇਹਨਾਂ ਦਾ ਜਿਹੜਾ ਸਮਾਂ ਸੀਗਾ ਉਹ ਸਾਊਥ ਅਫਰੀਕਾ ਦੇ ਵਿੱਚ ਵੀ ਰਿਹਾ। ਐਜ਼ ਏ ਲੀਗਲ ਪ੍ਰੈਕਟਿਸ ਕਰਨ ਦੇ ਲਈ ਉਹ ਉੱਥੇ ਜਾਂਦੇ ਨੇ। 1893 ਤੋਂ ਲੈ ਕੇ 1893 ਲੈ ਕੇ 1914 ਤੱਕ ਉਹ ਸਾਊਥ ਅਫਰੀਕਾ ਰਹੇ, ਜਿਹਦੇ ਵਿੱਚ ਇੱਕ ਮੋਸਟ ਇੰਪੋਰਟੈਂਟ ਇੰਸੀਡੈਂਟ ਬਾਰੇ ਪੁੱਛਿਆ ਜਾਂਦਾ ਹੈ ਕਿ ਇਹਨਾਂ ਨੂੰ ਇੱਕ ਟ੍ਰੇਨ ਤੋਂ ਫੈਂਕ ਦਿੱਤਾ ਜਾਂਦਾ ਜਿਹੜੀ ਕਿ ਫਸਟ ਕਲਾਸ ਟ੍ਰੇਨ ਸੀਗੀ, ਉਹ ਕਿਹੜੀ ਜਗ੍ਹਾ ਸੀ? ਪੀਟਰ ਮੈਰਿਟਿਸ ਵਰਗ ਦੇ ਵਿੱਚ ਇਹਨਾਂ ਨੂੰ 1893 ਦੇ ਵਿੱਚ ਜਦੋਂ ਪਹਿਲੇ ਸਾਲ ਜਾਂਦੇ ਨੇ ਇੱਕ ਟ੍ਰੇਨ ਦੇ ਵਿੱਚੋਂ ਫੈਂਕ ਦਿੱਤਾ ਜਾਂਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ 1904 ਦੇ ਵਿੱਚ ਇੰਡੀਅਨ ਓਪੀਨੀਅਨ ਇਹਨਾਂ ਲਿਖਿਆ, ਜਿੱਥੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਸਾਊਥ ਅਫਰੀਕਾ ਦੇ ਵਿੱਚ ਲਿਖਿਆ ਗਿਆ, ਇੰਡੀਆ 'ਚ ਨਹੀਂ ਲਿਖਿਆ ਗਿਆ। ਫੋਨੈਕਸ ਇੱਕ ਫਰਮ ਸੀਗਾ, ਫੋਨੈਕਸ ਫਰਮ ਦੀ ਇਹਨਾਂ ਨੇ ਉੱਥੇ ਸਥਾਪਨਾ ਕੀਤੀ, ਜਿਵੇਂ ਉਰੇ ਆ ਕੇ ਇਹਨਾਂ ਨੇ ਆਸ਼ਰਮ ਬਣਾਇਆ ਸੀ, ਇਸ ਤਰ੍ਹਾਂ ਹੀ ਉਹਨਾਂ ਨੇ ਉੱਥੇ ਫੋਨੈਕਸ ਫਰਮ ਵੀ ਬਣਾਇਆ। ਇਹ ਨੀਅਰ ਡਰਬਨ ਸੀਗੇ, ਜਿਹੜਾ ਉੱਥੇ ਉੱਥੋਂ ਦੀ ਕੈਪੀਟਲ ਇੱਕ ਸੀਗੀ ਮੰਨੀ ਜਾਂਦੀ ਉਸ ਵਕਤ ਦੀ, ਡਰਬਨ ਉੱਥੋਂ ਦਾ ਇੱਕ ਸ਼ਹਿਰ ਉੱਥੇ ਨੇੜੇ ਬਣਾਇਆ। ਉਸ ਤੋਂ ਬਾਅਦ ਦੀ ਗੱਲ ਕਰਦੇ ਹਾਂ ਕਿ 1808 ਦੇ ਵਿੱਚ ਇਹਨਾਂ ਨੇ ਟ੍ਰਾਇਲ ਪਹਿਲੀ ਵਾਰ ਹੋਇਆ, ਜਦੋਂ ਪਹਿਲੀ ਵਾਰ ਇਹਨਾਂ ਨੂੰ ਜੋਹਨਬਰਗ ਦੇ ਵਿੱਚ ਸਾਊਥ ਅਫਰੀਕਾ ਦੇ ਵਿੱਚ ਜੇਲ੍ਹ ਦੇ ਵਿੱਚ ਭੇਜਿਆ ਗਿਆ। ਇਹ ਪਹਿਲੀ ਵਾਰ ਜੇਲ੍ਹ ਹੈ, ਕਈ ਵਾਰੀ ਪੁੱਛ ਲਈ ਜਾਂਦੀ ਹੈ ਫਸਟ ਟਾਈਮ ਦੇ ਵਿੱਚ ਜਦੋਂ ਇੰਪ੍ਰਿਜ਼ਮੈਂਟ ਹੋਏ ਇਹਨਾਂ ਨੂੰ ਜੇਲ੍ਹ ਹੋਈ ਉਹ ਕਿਹੜੀ ਜੇਲ੍ਹ ਦੇ ਵਿੱਚ ਸੀਗੀ। ਉਹ ਟਾਈਮ ਸੀਗਾ 1908 ਦਾ, 1908 ਦੇ ਵਿੱਚ ਜੋਹਨਬਰਗ ਦੇ ਵਿੱਚ ਹੁੰਦੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅੱਗੇ ਵਾਲੀ, ਇੱਕ ਇਹਨਾਂ ਨੂੰ ਅਵਾਰਡ ਮਿਲਿਆ ਸੀ 1914 ਦੇ ਵਿੱਚ ਕੇਸਰੀ ਹਿੰਦ ਨਾਮ ਦਾ। ਕੇਸਰੀ ਹਿੰਦ ਨਾਮ ਦਾ ਜਿਹੜਾ ਅਵਾਰਡ ਮਿਲਿਆ ਸੀਗਾ ਇਹ ਕਿਉਂ ਮਿਲਿਆ ਸੀ? ਇਹਨਾਂ ਨੇ ਕੀ ਕੀਤਾ ਸੀਗਾ, ਫੋਰ ਰੇਜ਼ਿੰਗ ਦਾ ਇੰਡੀਅਨ ਐਂਬੂਲੈਂਸ ਕੋਰ, ਇਹਨਾਂ ਨੇ ਇੱਕ ਇੰਡੀਅਨ ਐਂਬੂਲੈਂਸ ਕੋਰ ਨਾਮ ਦਾ ਇੱਕ ਸਿਸਟਮ ਬਣਾਇਆ, ਜਿਹਦੇ ਕਾਰਨ ਇਹ ਬੋਇਰ ਵਾਰ ਹੋਈ ਸੀ 1899 ਦੇ ਵਿੱਚ, ਡਿਊਰਿੰਗ ਦਾ ਬੋਇਰ ਵਾਰ। ਉੱਥੇ ਬੋਇਰ ਵਾਰ ਦੇ ਦੌਰਾਨ ਹੀ ਇੰਡੀਅਨ ਐਂਬੂਲੈਂਸ ਕੋਰ ਬਣਾਇਆ, ਕਿ ਜਿੱਥੇ ਇੰਡੀਅਨ ਲੋਕਾਂ ਨੂੰ ਸਹਾਇਤਾ ਜਾਂ ਹੈਲਪ ਮਿਲਦੀ ਸੀਗੀ ਵਾਰ ਦੇ ਦੌਰਾਨ 1899 ਦੇ 1999 1899 ਦੇ ਵਿੱਚ। ਇਸ ਦੇ ਚੱਲਦੇ ਹੀ ਇਹਨਾਂ ਨੂੰ 1914 ਦੇ ਵਿੱਚ ਕੇਸਰੀ ਹਿੰਦ ਦੀ ਉਪਾਧੀ ਮਿਲਦੀ ਹੈ, ਕੇਸਰੀ ਹਿੰਦ ਨਾਮ ਦੀ ਇਹਨਾਂ ਨੂੰ ਮੈਡਲ ਮਿਲਦਾ ਜਾਂ ਗੋਲਡ ਮੈਡਲ ਇਸ ਤਰ੍ਹਾਂ ਦਾ ਇਹਨਾਂ ਦੇ ਗਲੇ ਵਿੱਚ ਪਾਇਆ ਜਾਂਦਾ। ਸੋ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਜਾ ਕੇ ਇਹ ਜਦੋਂ ਵੀ ਖਿਲਾਫਤ ਮੂਵਮੈਂਟ ਸਟਾਰਟ ਹੋਊਗੀ ਜਾਂ ਨੋਨ ਕੋਆਪਰੇਸ਼ਨ ਮੂਵਮੈਂਟ ਹੋਊਗੀ ਵਾਪਸ ਦੇ ਦਿੰਦੇ ਨੇ, ਜਦੋਂ 1919 ਦੇ ਵਿੱਚ ਜ਼ਿਲ੍ਹੇ ਵਾਲਾ ਕਾਂਡ ਹੁੰਦਾ। ਇਸ ਤੋਂ ਬਾਅਦ ਦੀ ਗੱਲ ਹੈ ਕਿ 9 ਜਨਵਰੀ 1915 ਨੂੰ ਜਦੋਂ ਇਹ ਭਾਰਤ ਆਉਂਦੇ ਨੇ NRA ਡੇ ਮਨਾਇਆ ਜਾਂਦਾ, ਕਿਉਂਕਿ ਭਾਰਤ ਜਦੋਂ ਪਹਿਲੀ ਵਾਰ ਆਉਂਦੇ ਨੇ ਇਹ ਉੱਥੋਂ ਸਾਊਥ ਅਫਰੀਕਾ ਤੋਂ 1919 ਨੂੰ, ਉਹ 9 ਜਨਵਰੀ 1919 ਨੂੰ, ਇਸ ਕਰਕੇ 9 ਜਨਵਰੀ 1915 ਨੂੰ NRA ਡੇ ਮਨਾਇਆ ਜਾਂਦਾ। ਇਹਨਾਂ ਨੇ ਆ ਕੇ ਆਸ਼ਰਮ ਬਣਾਇਆ ਸੀਗਾ, ਕਿਹੜੀ ਨਦੀ ਦੇ ਕਿਨਾਰੇ? ਬੈਂਕ ਆਫ ਸਾਬਰਮਤੀ ਨਦੀ ਦੇ ਕਿਨਾਰੇ ਇਹਨਾਂ ਨੇ ਆਪਣਾ ਆਸ਼ਰਮ ਬਣਾਇਆ। ਉਸ ਤੋਂ ਬਾਅਦ ਦੀ ਗੱਲ ਕਰਦੇ ਹਾਂ ਕਿ 1917 ਦੇ ਵਿੱਚ ਪਹਿਲੀ ਵਾਰ ਜਿਹੜਾ ਇਹਨੇ ਸੱਤਿਆਗ੍ਰਹਿ ਕੀਤਾ ਇੰਡੀਆ ਦੇ ਵਿੱਚ ਆ ਕੇ, ਉਹ ਚੰਪਾਰਨ ਸੱਤਿਆਗ੍ਰਹਿ ਸੀਗਾ ਜਿਹੜਾ ਬਿਹਾਰ ਦੇ ਵਿੱਚ ਹੋਇਆ। ਬਿਹਾਰ ਦੇ ਵਿੱਚ ਜਿਹੜਾ ਸੱਤਿਆਗ੍ਰਹਿ ਹੋਇਆ ਇਸ ਨੂੰ ਬੁਲਾਉਣ ਵਾਲਾ ਸੀਗਾ ਰਾਜਕੁਮਾਰ ਸ਼ੁਕਲਾ, ਉੱਥੇ ਸੀਗਾ ਜਿਹੜੀ ਕਾਰਨ ਇੰਡੀਗੋ ਖੇਤੀ ਦੇ ਲਈ ਸੀ, ਇੰਡੀਗੋ ਖੇਤੀ ਨੂੰ ਨੀਲ ਦੀ ਖੇਤੀ ਵੀ ਕਿਹਾ ਜਾਂਦਾ। ਉੱਥੇ ਇਸ ਨੂੰ ਤੀਨ ਕਥੀਆਂ ਲਗਾਨ ਵੀ ਕਹਿੰਦੇ ਨੇ। ਤੀਨ ਕਥੀਆਂ ਲਗਾਨ ਇਹ ਸਮਝ ਲਓ ਕਿ ਜੇਕਰ ਕਿਸੇ ਕੋਲ 20 ਹਿੱਸੇ ਨੇ, ਉਹਦੇ 20 ਹਿੱਸਿਆਂ ਦੇ ਵਿੱਚ 3 ਹਿੱਸੇ ਦੇ ਵਿੱਚ ਨੀਲ ਦੀ ਖੇਤੀ ਉਗਾਈ ਜਾਣੀ ਸੀ। ਇਹ ਬ੍ਰਿਟਿਸ਼ ਨੇ ਥੋਪੀ ਹੋਈ ਸੀਗੀ ਬਿਹਾਰ ਦੇ ਲੋਕਾਂ ਦੇ ਲਈ, ਇਸ ਕਰਕੇ ਰਾਜਕੁਮਾਰ ਸ਼ੁਕਲਾ ਸੀਗਾ ਜਿਹੜਾ ਉਸ ਵਕਤ ਦਾ ਫਰੀਡਮ ਫਾਈਟਰ, ਉਸਨੇ ਗਾਂਧੀ ਨੂੰ ਬੁਲਾਇਆ, ਅਤੇ ਜਿਸ ਨੂੰ ਬਾਰਡ ਆਫ ਬਿਹਾਰ ਵੀ ਕਿਹਾ ਜਾਂਦਾ। ਡਾਕਟਰ ਰਜਿੰਦਰ ਪ੍ਰਸਾਦ ਫਸਟ ਪ੍ਰੈਜੀਡੈਂਟ ਆਫ ਇੰਡੀਆ ਸੀ ਉਸ ਵਕਤ ਇਹਨਾਂ ਨਾਲ ਸੀਗੇ। ਇਸ ਤਰ੍ਹਾਂ ਤਿੰਨ ਕਥੀਆਂ ਲਗਾਨ ਸੀਗਾ ਜਿਹੜੇ, ਇਸ ਕਰਕੇ ਇਹਨਾਂ ਨੂੰ ਅਹਿਮਦਾ ਜਿਹੜੀ ਸਟ੍ਰਾਈਕ ਹੁੰਦੀ ਹੈ ਜਾਂ ਬਾਰਨ ਸੱਤਿਆਗ੍ਰਹਿ ਹੁੰਦਾ,
ਇਸ ਤੋਂ ਬਾਅਦ ਦੂਸਰਾ ਜਿਹੜਾ ਸੱਤਿਆਗ੍ਰਹਿ ਹੁੰਦਾ 1918 ਦੇ ਵਿੱਚ, ਜਿਹਨੂੰ ਅਹਿਮਦਾਬਾਦ ਮਿਲ ਸਟ੍ਰਾਈਕ ਕਹਿੰਦੇ ਨੇ। ਅਹਿਮਦਾਬਾਦ ਮਿਲ ਸਟ੍ਰਾਈਕ ਜਾਂ ਖੇੜਾ ਸੱਤਿਆਗ੍ਰਹਿ ਵੀ ਇੱਥੇ ਹੁੰਦਾ। ਖੇੜਾ ਜਿਹੜਾ ਹੁੰਦਾ ਹੁੰਦਾ ਉਹ ਗੁਜਰਾਤ ਦੇ ਵਿੱਚ ਹੁੰਦਾ, ਜਿੱਥੇ ਕਾਰਨ ਕੀ ਹੁੰਦਾ ਹੁੰਦਾ ਕਿ ਜਿਹੜੇ ਉੱਥੋਂ ਦੇ ਇੰਪਲੋਈ ਹੁੰਦੇ ਨੇ ਉਹਨਾਂ ਨੂੰ ਪੂਰਨ ਤੌਰ ਦੇ ਉੱਤੇ ਵੇਜਸ ਨਹੀਂ ਮਿਲਦੇ, 35% ਵੇਜਸ ਰਾਈਜ਼ ਕਰਨ ਦੀ ਗੱਲ ਹੁੰਦੀ ਹੈ, ਜਿਹਦੇ ਕਾਰਨ ਸਟ੍ਰਾਈਕ ਹੁੰਦੀ ਹੈ। ਇੱਥੇ ਇਹਨਾਂ ਨੇ ਆਪਣਾ ਜਿਹੜਾ ਪਾਵਰ ਦਿਖਾਈ ਸੀਗੀ ਫੂਡ ਹੰਗਰ ਭੁੱਖ ਹੜਤਾਲ ਦੀ, ਹੰਗਰ ਸਟ੍ਰਾਈਕ ਇਹਨਾਂ ਨੇ ਪਹਿਲੀ ਵਾਰ ਅਹਿਮਦਾਬਾਦ ਮਿਲ ਸਟ੍ਰਾਈਕ ਦੇ ਵਿੱਚ ਦੌਰਾਨ ਕੀਤੀ ਸੀ, ਜਿਹੜੀ ਕਿ 1918 ਦੇ ਵਿੱਚ ਹੁੰਦੀ ਹੈ। ਅਤੇ ਉਸ ਤੋਂ ਬਾਅਦ ਖੇੜੀ ਸੱਤਿਆਗ੍ਰਹਿ ਵੀ, ਖੇੜਾ ਸੱਤਿਆਗ੍ਰਹਿ ਵੀ ਇਸੇ ਸਾਲ ਹੀ ਹੁੰਦਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਕਿ 1919 ਨੂੰ ਖਿਲਾਫਤ ਅਤੇ ਖਿਲਾਫਤ ਅੰਦੋਲਨ ਸ਼ੁਰੂ ਹੁੰਦਾ। ਖਿਲਾਫਤ ਅੰਦੋਲਨ ਦੇ ਵਿੱਚ ਮੁਸਲਿਮ ਸੁਸਾਇਟੀ ਅਤੇ ਹਿੰਦੂ ਸੁਸਾਇਟੀ ਇਕੱਠੇ ਹੁੰਦੇ ਨੇ, ਜਿਹਦੇ ਕਾਰਨ ਖਿਲਾਫਤ ਅੰਦੋਲਨ ਆ ਜਿਹੜਾ, ਅਤੇ ਆਪਾਂ ਨੂੰ ਪਤਾ ਕਿ ਜਿਹੜੀ ਟਰਕੀ ਦੇ ਵਿੱਚ ਜਿਹੜੀ ਉੱਥੇ ਇਹਨਾਂ ਦੀ ਜਿਹੜੀ ਸੀਟ ਹੁੰਦੀ ਹੈ ਮੁਸਲਮਾਨਾਂ ਦੀ, ਜਾਂ ਕਹਿੰਦੇ ਉਪਦੀ ਹੁੰਦੀ ਹੁੰਦੀ ਹੈ, ਅੰਗਰੇਜ਼ ਉੱਥੋਂ ਖੋਲ ਲੈਂਦੇ ਨੇ, ਜਿਹਦੇ ਕਾਰਨ ਅੰਗਰੇਜ਼ ਵੀ ਇਹਨਾਂ ਦੇ ਅੰਗਰੇਜ਼ਾਂ ਦੇ ਖਿਲਾਫ ਜਿਹੜੇ ਮੁਸਲਮਾਨ ਵੀ ਹੋ ਜਾਂਦੇ ਨੇ। ਜਿਹੜਾ ਟਰਕੀ ਦੇ ਵਿੱਚ ਇਹਨਾਂ ਦਾ ਹੈੱਡ ਹੁੰਦਾ ਸੀਗਾ ਜਿਹੜਾ, ਉਸ ਨੂੰ ਗੱਦੀ ਤੋਂ ਉਤਾਰ ਦਿੱਤਾ ਜਾਂਦਾ, ਜਿਸਦੇ ਕਾਰਨ ਮੁਸਲਮਾਨ ਇਹਦੇ ਖਿਲਾਫ ਹੋ ਜਾਂਦੇ ਨੇ। 1919 ਦੇ ਵਿੱਚ ਫਿਰ ਹਿੰਦੂ ਅਤੇ ਮੁਸਲਿਮ ਜੁੜ ਕੇ ਖਿਲਾਫਤ ਅੰਦੋਲਨ ਸ਼ੁਰੂ ਕਰਦੇ ਨੇ। ਅਤੇ 1919 ਦੇ ਵਿੱਚ ਹੀ ਸਾਨੂੰ ਪਤਾ ਕਿ 13 ਅਪ੍ਰੈਲ 1919 ਨੂੰ ਜਲ੍ਹਿਆਂਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਮਸੈਕਰ ਹੁੰਦਾ, ਜਿੱਥੇ ਡਾਕਟਰ ਸੈਫੁਦੀਨ ਕਿਚਲੂ ਅਤੇ ਸੱਤਿਆਪਾਲ ਨੂੰ ਅਰੈਸਟ ਕਰ ਲਿਆ ਜਾਂਦਾ, ਜਿੱਥੇ ਲੋਕ ਬਹੁਤ ਸਾਰੇ ਇਕੱਠੇ ਹੁੰਦੇ ਨੇ। ਅਤੇ ਜਨਰਲ ਡਾਇਰ ਸੀਗਾ ਜਿਹੜਾ, ਜਿਸਨੇ ਬਹੁਤ ਸਾਰੇ ਨਖਥੇ ਲੋਕਾਂ ਦੇ ਉੱਤੇ ਗੋਲੀਆਂ ਬਰਾਈਆਂ, ਜਿਸ ਦੇ ਕਾਰਨ ਉਸ ਤੋਂ ਬਾਅਦ ਡਾਕਟਰ ਗਾਂਧੀ ਅਤੇ ਟੈਗੋਰ ਆਪਣੇ ਆਪਣੀਆਂ ਉਪਧੀਆਂ ਨੇ ਜਿਹੜੀਆਂ ਵਾਪਸ ਕਰ ਜਾਂਦੇ ਨੇ, ਕਿਉਂਕਿ ਗਾਂਧੀ ਨੂੰ ਪਹਿਲਾਂ ਦਿੱਤੀ ਹੋਈ ਨਾਈਟਹੁੱਡ ਦੀ ਉਪਧੀ ਵਾਪਸ ਕਰ ਦਿੰਦਾ, ਅਤੇ ਸਰ ਦੀ ਉਪਧੀਆਂ ਜਿਹੜੀ ਮਿਲੀ ਹੋਈ ਹੁੰਦੀ ਹੈ ਟੈਗੋਰ ਨੂੰ ਉਹ ਵਾਪਸ ਕਰ ਦਿੰਦਾ, ਜਿਸਦੇ ਕਾਰਨ ਬਾਅਦ ਦੇ ਵਿੱਚ 1920 ਦੇ ਵਿੱਚ ਨੋਨ ਕੋਆਪਰੇਸ਼ਨ ਮੂਵਮੈਂਟ ਸਟਾਰਟ ਕੀਤੀ ਜਾਂਦੀ ਹੈ। ਨੋਨ ਕੋਆਪਰੇਸ਼ਨ ਮੂਵਮੈਂਟ ਹੈ ਜਿਹੜੀ 1920 ਦੇ ਵਿੱਚ ਸਟਾਰਟ ਕੀਤੀ ਹੈ, ਲੋਕਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਕੋਆਪਰੇਟ ਨਹੀਂ ਕਰੋਗੇ, ਕਿਸੇ ਕਾਲਜ ਯੂਨੀਵਰਸਿਟੀ ਕਿਸੇ ਪੜ੍ਹਾਓਗੇ ਨਹੀਂ, ਕੋਈ ਸਰਕਾਰੀ ਦਫ਼ਤਰਾਂ 'ਚ ਕੰਮ ਨਹੀਂ ਕਰੋਗੇ, ਅਤੇ ਤੁਸੀਂ ਆਪਣੇ ਸਾਦੀ ਤਰੀਕੇ ਦੇ ਨਾਲ ਰਹੋਗੇ ਅਤੇ ਸਾਦੀਆਂ ਚੀਜ਼ਾਂ ਨੇ ਜਿਹੜੀਆਂ ਸਵਦੇਸੀ ਚੀਜ਼ਾਂ ਨੂੰ ਅਪਣਾਓਗੇ। ਨੋਨ ਕੋਆਪਰੇਸ਼ਨ ਕਰਨ ਦੀ ਗੱਲ ਕੀਤੀ ਜਾਂਦੀ ਹੈ, ਨੋਨ ਕੋਆਪਰੇਸ਼ਨ ਚੱਲਦਾ 4 ਫਰਵਰੀ 1922 ਨੂੰ ਚੌਰੀ ਚੌਰਾ ਹੱਤਿਆਕਾਂਡ ਜਿਹੜਾ ਹੁੰਦਾ, ਆਪਾਂ ਨੂੰ ਪਤਾ ਕਿ 4 ਫਰਵਰੀ ਨੂੰ 1922 ਦੇ ਵਿੱਚ ਚੌਰੀ ਚੌਰਾ ਹੱਤਿਆਕਾਂਡ ਹੋ ਜਾਂਦਾ, ਜਿਸਦੇ ਕਾਰਨ ਜਿਹੜੇ 22 ਪੁਲਿਸ ਕੁਛ ਪੁਲਿਸਮੈਨ ਹੁੰਦੇ ਨੇ ਜਿਨ੍ਹਾਂ ਨੂੰ ਅੰਦਰ ਬੰਦ ਕਰ ਲਿਆ ਜਾਂਦਾ ਅਤੇ ਉਹਨਾਂ ਨੂੰ ਜਲਾ ਦਿੱਤਾ ਜਾਂਦਾ, ਜਿਸਦੇ ਕਾਰਨ ਨੋਨ ਕੋਆਪਰੇਸ਼ਨ ਮੂਵਮੈਂਟ ਹੈ ਜਿਹੜੀ ਇਹ ਰੱਦ ਹੋ ਜਾਂਦੀ, ਕੈਂਸਲ ਕਰ ਦਿੱਤੀ ਜਾਂਦੀ ਹੈ। ਇਸ ਤੋਂ ਬਾਅਦ ਗੱਲ ਅੱਗੇ ਕਰਦੇ ਹਾਂ, 1924 ਦੇ ਵਿੱਚ ਬੈਲਗਾਓਂ ਦੇ ਵਿੱਚ ਕਰਨਾਟਕਾ ਦੇ ਵਿੱਚ ਪਹਿਲੀ ਵਾਰ INC ਦੇ ਪਹਿਲੀ ਅਤੇ ਆਖਰੀ ਵਾਰ ਪ੍ਰੈਜ਼ੀਡੈਂਟ ਰਹਿੰਦੇ ਨੇ ਬੈਲਗਾਓਂ ਦੇ ਵਿੱਚ 1924 ਦੇ ਵਿੱਚ ਗਾਂਧੀ ਜੀ। ਇਸ ਤੋਂ ਬਾਅਦ ਦੀ ਗੱਲ ਕਰਦੇ ਹਾਂ, 1930 ਦੇ ਵਿੱਚ ਸਿਵਲ ਡਿਸਓਬੀਡੈਂਟ ਮੂਵਮੈਂਟ ਸਟਾਰਟ ਹੁੰਦੀ ਹੈ, ਜਿਹਨੂੰ ਸਾਲਟ ਸੱਤਿਆਗ੍ਰਹਿ ਵੀ ਕਹਿੰਦੇ ਨੇ। ਸਿਵਲ ਡਿਸਓਬੀਡੈਂਟ ਮੂਵਮੈਂਟ ਹੈ ਜਿਹੜੀ ਸਟਾਰਟ ਹੁੰਦੀ ਹੈ, ਇਹਦਾ ਟਾਈਮ ਪੀਰੀਅਡ ਸੀਗਾ 12 ਮਾਰਚ ਤੋਂ ਲੈ ਕੇ 6 ਅਪ੍ਰੈਲ ਤੱਕ, ਇਹ 24 ਦਿਨ ਤੱਕ ਚੱਲਦੀ ਹੈ, ਜਿਹਦੇ ਵਿੱਚ 79 ਜਿਹੜੇ ਲੋਕ ਹੁੰਦੇ ਨੇ ਇਹਦੇ ਵਿੱਚ, ਗਾਂਧੀ ਹੁੰਦਾ, ਬਾਕੀ 78 ਹੋਰ ਲੋਕ ਹੁੰਦੇ ਇਹਨਾਂ ਦੇ ਨਾਲ, ਜਿਹਦੇ ਕਾਰਨ ਇਹ ਸਾਬਰਮਤੀ ਤੋਂ ਲੈ ਕੇ ਦਾਂਡੀ ਤੱਕ ਮਾਰਚ ਕਰਦੇ ਨੇ। 385 ਕਿਲੋਮੀਟਰ ਅਤੇ 240 ਮਾਈਲ ਵੀ ਲਿਖਿਆ ਮਿਲ ਸਕਦਾ ਕਈ ਵਾਰ ਜਗ੍ਹਾ 'ਤੇ, 385 ਕਿਲੋਮੀਟਰ ਅਤੇ 240 ਮਾਈਲ ਇਹ ਆਪਣੇ ਆਸ਼ਰਮ ਤੋਂ ਲੈ ਕੇ ਡਾਂਡੀ ਤੱਕ ਮਾਰਚ ਕਰਦੇ ਨੇ, ਜਿੱਥੇ ਉਹ ਲੂਣ ਨੂੰ ਚੱਕ ਕੇ ਆਪਣੀ ਪ੍ਰਗਟਾ ਕਰਦੇ ਨੇ ਕਿ ਅਸੀਂ ਆਜ਼ਾਦ ਹਾਂ, ਅਸੀਂ ਆਜ਼ਾਦ ਦੇ ਖੁਦ ਭਾਰਤ ਦੇ ਨਾਗਰਿਕ ਹਾਂ। ਇਸ ਤਰ੍ਹਾਂ ਜੋ ਸਾਲਟ ਸੱਤਿਆਗ੍ਰਹਿ ਹੁੰਦਾ, ਸਾਲਟ ਸੱਤਿਆਗ੍ਰਹਿ ਤਾਂ ਬੇਸਿਕਲੀ ਗੱਲ ਇਹ ਹੁੰਦੀ ਹੈ ਕਿ ਅੰਗਰੇਜ਼ ਨੇ ਜਿਹੜੇ ਜੋ ਸਿਵਲ ਡਿਸਓਬੀਡੈਂਟ ਮੂਵਮੈਂਟ ਸਟਾਰਟ ਕਰ ਰੱਖੀ ਹੁੰਦੀ ਹੈ ਕਿ ਸਾਰੀਆਂ ਚੀਜ਼ਾਂ ਨਕਾਰ ਸਕਦੇ ਨੇ, ਪਰ ਉਹਨੇ ਇਸ ਗੱਲ ਦਾ ਪਤਾ ਹੁੰਦਾ ਕਿ ਰੋਟੀ ਤਾਂ ਖਾਣੀ ਹੈ, ਇਸ ਕਰਕੇ ਉਹ ਸਾਲਟ ਦੇ ਜਿਹੜਾ
ਜਿਹੜਾ ਟੈਕਸ ਹੈ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਅਤੇ ਬਾਅਦ ਦੇ ਵਿੱਚ ਗਾਂਧੀ ਨੇ ਸਾਲਟ ਸੱਤਿਆਗ੍ਰਹਿ ਸ਼ੁਰੂ ਕੀਤਾ, ਸਾਬਰਮਤੀ ਤੋਂ ਲੈ ਕੇ ਡਾਂਡੀ ਤੱਕ 385 ਕਿਲੋਮੀਟਰ ਤੁਰ ਕੇ ਜਾਂਦੇ ਨੇ, ਲਗਭਗ 24 ਦਿਨਾਂ ਦਾ ਸਮਾਂ ਲੱਗਦਾ। ਅਤੇ ਇਹਦੇ ਵਿੱਚ 78 ਲੋਕ ਇਹਨਾਂ ਦੇ ਨਾਲ ਹੁੰਦੇ ਨੇ, ਜਿਸ ਦੇ ਕਾਰਨ ਫਿਰ ਇਹ ਉੱਥੇ ਮੁੱਠੀ ਨੂਣ ਦੀ ਚੱਕ ਕੇ ਆਪਣੇ ਆਪ ਨੂੰ ਆਜ਼ਾਦੀ ਦਾ ਪ੍ਰਤੀਕ ਦਰਸਾਉਂਦੇ ਨੇ। ਅਤੇ ਨੂਣ ਨੇ ਜਿਹੜਾ ਇਹ ਸਾਨੂੰ ਦਰਸਾਉਂਦਾ ਕਿ ਸਾਡਾ ਆਪਣਾ ਹੈ, ਇਸ ਕਰਕੇ ਲੋਕ ਨੇ ਜਿਹੜੇ ਬਹੁਤ ਸਾਰੇ ਇਹਨਾਂ ਨਾਲ ਜੁੜੇ ਹੁੰਦੇ ਨੇ, ਇਸ ਤਰ੍ਹਾਂ ਸਾਲਟ ਸੱਤਿਆਗ੍ਰਹਿ ਇਸ ਕਰਕੇ ਹੁੰਦਾ। ਇਸ ਤੋਂ ਬਾਅਦ ਦੀ ਗੱਲ ਕਰਦੇ ਹਾਂ ਕਿ 1931 ਦੇ ਵਿੱਚ ਗਾਂਧੀ ਅਰਬਨ ਪੈਕਟ ਹੁੰਦਾ। ਸਾਨੂੰ ਪਤਾ ਹੈ ਕਿ 1930 ਦੇ ਵਿੱਚ ਪਹਿਲੀ ਗੋਲਡ ਮੇਜ ਮੀਟਿੰਗ ਹੁੰਦੀ ਹੈ, ਫਸਟ ਗੋਲਡ ਮੇਜ ਮੀਟਿੰਗ ਹੁੰਦੀ ਹੈ, ਫਿਰ 1931 'ਚ ਦੂਜੀ ਹੁੰਦੀ ਹੈ, ਤੀਸਰੀ ਹੁੰਦੀ ਹੈ 1932 ਦੇ ਵਿੱਚ। ਪਹਿਲੀਆਂ ਸਾਰੀਆਂ ਪਹਿਲੀ ਹਰੇਕ ਮੀਟਿੰਗ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਅਤੇ ਤੇਜ ਪ੍ਰਤਾਪ ਛਪਰੂ ਅਤੇ ਜਿੰਨਾ ਤਿੰਨੇ ਪ੍ਰੈਜੈਂਟ ਹੁੰਦੇ ਨੇ। ਪਹਿਲੀ ਮੀਟਿੰਗ ਦੇ ਵਿੱਚ ਜਦੋਂ INC ਦਾ ਕੋਈ ਮੈਂਬਰ ਨਹੀਂ ਹੁੰਦਾ ਤਾਂ ਜਿਹੜੀ ਗੋਲਡ ਮੇਜ ਮੀਟਿੰਗ ਜਿਹੜੀ ਲੰਡਨ ਦੇ ਵਿੱਚ ਹੁੰਦੀ ਹੈ, ਅੰਗਰੇਜ਼ ਚਾਹੁੰਦੇ ਨੇ ਕਿ INC ਦਾ ਕੋਈ ਮੈਂਬਰ ਜ਼ਰੂਰ ਹੋਵੇ, ਤਾਂ ਗਾਂਧੀ ਮਨਾਇਆ ਜਾਂਦਾ। ਫਿਰ ਗਾਂਧੀ ਦੇ ਨਾਲ ਇੱਕ ਸਮਝੌਤਾ ਕੀਤਾ ਜਾਂਦਾ, ਗਾਂਧੀ ਫਿਰ ਇਸ ਸਮਝੌਤੇ ਉੱਤੇ ਅਟਲ ਰਹਿੰਦਾ ਕਿ ਜਿੰਨੇ ਵੀ ਪ੍ਰਿਜ਼ਨ ਨੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਹੋਏ ਨੇ ਉਹਨਾਂ ਨੂੰ ਰਿਹਾਅ ਕੀਤਾ ਜਾਵੇ। ਪਰ ਉਹ ਪ੍ਰਿਜ਼ਨ ਉਹੀ ਨੇ ਜਿਹੜੇ ਮੰਨ ਕੇ ਚਲੋ ਪੋਲੀਟੀਕਲ ਪ੍ਰਿਜ਼ਨ ਹੋਣਗੇ, ਜਿਹੜੇ ਕ੍ਰਿਮੀਨਲ ਪ੍ਰਿਜ਼ਨ ਨਹੀਂ ਹੋਣਗੇ। ਕਹਿਣ ਦਾ ਮਤਲਬ ਇਹ ਹੈ ਕਿ ਉਹਨੇ ਇਹ ਕਹਿ ਕੇ ਆਪਣਾ ਪਿੱਛਾ ਛੁਡਾਇਆ, ਜਾਂ ਲੋਕ ਇਹਦੇ ਖਿਲਾਫ਼ ਵੀ ਤਾਂ ਹੁੰਦੇ ਨੇ ਅੱਜ ਕੱਲ੍ਹ ਬੋਲਦੇ ਨੇ ਕਿ ਗਾਂਧੀ ਚੰਗਾ ਨਹੀਂ ਸੀ, ਕਿ ਉਹਨੇ ਸਿਰਫ ਪੋਲੀਟੀਕਲ ਪ੍ਰਿਜ਼ਨਸ ਨੂੰ ਹੀ ਛੁਡਾਇਆ, ਜਿਹੜੇ ਸਟ੍ਰਾਈਕ ਕਰਦੇ ਸੀ ਜਾਂ ਹੋਰ ਕਰਦੇ ਸੀ, ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀ, ਜਿਵੇਂ ਭਗਤ ਸਿੰਘ ਨੇ ਸਾਂਡਰਸ ਨੂੰ ਮਾਰਨ ਦਾ ਸਜ਼ਾ ਸਾਜ਼ਿਸ਼ਾਂ ਕੀਤੀਆਂ ਜਾਂ ਐਸਾ ਕੁਛ, ਸਕੌਟ ਸਕੂਟ ਵਾਲਾ, ਜੋ ਵੀ ਚੀਜ਼ਾਂ ਹੋਈਆਂ ਉਸ ਵਕਤ ਦੇ, ਉਹਨਾਂ ਦੇ ਪ੍ਰਤੀ ਮੰਨ ਕੇ ਚਲੋ ਕਹਿੰਦੇ ਵੀ ਲੋਕਾਂ ਦੀ ਇਹਨਾਂ ਦੀ ਇੰਨੀ ਆਕਾਂਸ਼ਾ ਨਾ ਰਹੀ, ਜਿਹਦੇ ਕਰਕੇ ਅੱਜ ਵੀ ਲੋਕ ਇਹਨੂੰ ਮਾੜਾ ਕਹਿੰਦੇ ਨੇ। ਅਤੇ ਇਹਨਾਂ ਨੇ ਪੋਲੀਟੀਕਲ ਪ੍ਰਿਜ਼ਨ ਦੀ ਗੱਲ ਕੀਤੀ ਤਾਂ ਕਿ ਫਿਰ ਗਾਂਧੀ ਦੇ ਅਰਬਨ ਪੈਕਟ ਹੁੰਦਾ 1931 ਦੇ ਵਿੱਚ, ਫਿਰ ਇਹਨਾਂ ਨੇ ਫਸਟ ਸੈਕਿੰਡ ਗੋਲਡ ਮੇਜਿੰਗ ਜਿਹੜੀ ਲੰਡਨ ਦੇ ਵਿੱਚ ਹੁੰਦੀ ਹੈ ਉਹਦੇ ਵਿੱਚ ਸ਼ਿਰਕਤ ਕਰਦੇ ਨੇ INC ਵੱਲੋਂ। ਉੱਥੇ ਜਾ ਕੇ ਇੱਥੇ ਮੰਨ ਕੇ ਚਲੋ INC ਨੂੰ ਰੀਪ੍ਰਜੈਂਟ ਕਰਦੇ ਨੇ, ਉੱਥੇ ਇੱਕ ਲੇਡੀ ਹੁੰਦੀ ਹੈ ਜਿਹੜੀ ਕਿ INC ਨੂੰ ਫੀਮੇਲ ਨੂੰ ਰੀਪ੍ਰਜੈਂਟ ਕਰਦੇ, ਸਰੋਜਨੀ ਨਾਇਡੂ ਵੀ ਇਹਨਾਂ ਦੇ ਨਾਲ ਹੁੰਦੀ ਹੈ। ਬਾਕੀ ਤਿੰਨ ਮੀਟਿੰਗਾਂ ਦੇ ਵਿੱਚ ਤੇਜ ਬਹਾਦਰ ਛਪਰੂ, ਡਾਕਟਰ ਭੀਮ ਰਾਓ ਅੰਬੇਦਕਰ ਅਤੇ ਮੁਹੰਮਦ ਅਲੀ ਜਿੰਨਾ ਨੇ, ਜਿਹੜੇ ਇਹ ਤਿੰਨੇ ਮੀਟਿੰਗਾਂ ਦੇ ਵਿੱਚ ਪ੍ਰੈਜੈਂਟ ਰਹਿੰਦੇ ਨੇ। ਅੱਗੇ ਗੱਲ ਕਰਦੇ ਹਾਂ, ਇਸ ਤੋਂ ਬਾਅਦ ਦੀ ਗੱਲ ਚੱਲਦੀ ਹੈ ਜਿਹੜੀ ਇੰਡੀਵਿਜੁਅਲ ਸੱਤਿਆਗ੍ਰਹਿ। ਇੰਡੀਵਿਜੁਅਲ ਸੱਤਿਆਗ੍ਰਹਿ ਹੁੰਦਾ 1940 ਦੇ ਵਿੱਚ, ਹਰੇਕ ਬੰਦਾ ਆਪਣੇ ਆਪਣੇ ਤੌਰ ਦੇ ਉੱਤੇ ਸੱਤਿਆਗ੍ਰਹਿ ਕਰਦਾ। 1942 ਦੇ ਵਿੱਚ 9 ਅਗਸਤ 1942 ਨੂੰ, ਕਿਉਂਕਿ ਵੈਸੇ ਤਾਂ 8 ਅਗਸਤ ਨੂੰ ਸਟਾਰਟ ਹੋ ਜਾਂਦਾ ਹੈ, ਤਾਂ INC ਉਸ ਨੂੰ 9 ਅਗਸਤ ਨੂੰ ਸ਼ੁਰੂ ਕਰਦੀ ਹੈ ਇੰਡੀਵਿਜੁਅਲੀ ਸੱਤਿਆਗ੍ਰਹਿ। ਤੋਂ ਬਾਅਦ 1942 ਦੇ ਵਿੱਚ ਕੁਇਟ ਇੰਡੀਆ ਮੂਵਮੈਂਟ ਸ਼ੁਰੂ ਹੁੰਦੀ ਹੈ, ਜਿਹਦੇ ਵਿੱਚ ਇਹਨਾਂ ਨੇ ਨਾਰਾ ਦਿੱਤਾ ਸੀ ਡੂ ਐਂਡ ਡਾਈ, ਕਰੋ ਜਾਂ ਮਰੋ, ਜਿਸਦੇ ਕਾਰਨ ਪੂਰੇ ਦੇਸ਼ ਦੇ ਵਿੱਚ ਪੂਰੀਆਂ ਹੜਤਾਲਾਂ ਹੁੰਦੀਆਂ ਨੇ, ਅਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਨਾਲ ਜੁੜੇ ਹੁੰਦੇ ਨੇ। ਇਸ ਤਰ੍ਹਾਂ ਕਰਦੇ ਕਰਦੇ ਇਹਨਾਂ ਨੂੰ ਲਾਸਟ ਟਾਈਮ 'ਤੇ ਡਿਟੈਂਸ਼ਨ ਕੀਤਾ ਜਾਂਦਾ ਹੈ 1942, ਜਦੋਂ 42 ਤੋਂ 44 ਦਾ ਸਮਾਂ ਹੁੰਦਾ, ਜਦੋਂ ਇਹਨਾਂ ਨੇ ਕੁਇਟ ਇੰਡੀਆ ਮੂਵਮੈਂਟ ਸਟਾਰਟ ਕੀਤੀ ਹੁੰਦੀ ਹੈ। ਪੁਣੇ ਦੇ ਵਿੱਚ ਇਹਨਾਂ ਨੂੰ ਇੱਕ ਆਗਾ ਖਾਂ ਪੈਲਸ ਦੇ ਵਿੱਚ, ਇਹਨਾਂ ਨੂੰ ਉੱਥੋਂ ਦੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਡਿਟੇਨ ਕੀਤਾ ਜਾਂਦਾ ਜਾਂ ਬੰਦੀ ਬਣਾਇਆ ਜਾਂਦਾ। ਅਤੇ ਇੱਥੇ ਮਹਾਦੇਵ ਦਸਾਈ ਸੀਗੀ ਜਿਹੜੀ ਇਹਨਾਂ ਦਾ ਮੰਨ ਕੇ ਚਲੋ ਪਰਸਨਲ ਸੈਕਟਰੀ, ਅਤੇ ਕਸਤੂਰਬਾ ਗਾਂਧੀ ਇਹਨਾਂ ਦੀ ਵਾਈਫ ਸੀਗੀ, ਉਹ ਮਰ ਜਾਂਦੇ ਨੇ। ਅਤੇ 1946 ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਇੰਡੀਆ ਦੇ ਵਿੱਚ ਕਮਿਊਨਲ ਰਾਈਟਸ ਹੋ ਜਾਂਦੇ ਨੇ, ਕਿਉਂਕਿ ਮਾਊਂਟਬੈਟਨ ਪਲਾਨ ਹੁੰਦਾ ਜਿਹੜਾ ਦੋ ਸਟੇਟ ਵੰਡਣ ਦੀ ਗੱਲ ਕਰਦਾ, ਜਿਹਦੇ ਵਿੱਚ ਭਾਰਤ ਅਤੇ ਪਾਕਿਸਤਾਨ ਬਹੁਤ ਸਾਰੇ ਲੋਕ ਨੇ ਜਿਹੜੇ ਇਹਦੇ ਨਾਲ ਡਿਸਐਗਰੀ ਨਹੀਂ ਹੁੰਦੇ, ਬਹੁਤ ਸਾਰੇ ਐਗਰੀ ਹੁੰਦੇ, ਜਿਹਦੇ ਕਾਰਨ ਕਮਿਊਨਲ ਰਾਈਟ ਹੁੰਦੇ ਨੇ, ਬਹੁਤ ਜਗ੍ਹਾ ਦੇ ਉੱਤੇ ਲੋਕ ਆਪਸ ਚੱਲ ਰਹੇ ਹੁੰਦੇ ਨੇ। ਉਸ ਵਕਤ ਗਾਂਧੀ, ਆਪਾਂ ਨੂੰ ਪਤਾ ਨੌਖਾੜੀ ਡਿਸਟ੍ਰਿਕਟ ਸੀਗਾ ਜਿਹੜਾ ਵੈਸਟ ਬੰਗਾਲ ਦਾ, ਅਤੇ ਕਲਕੱਤਾ ਦੇ ਵਿੱਚ ਗਏ ਹੁੰਦੇ ਨੇ ਲੋਕਾਂ ਦੇ ਵਾਇਲੈਂਸ ਨੂੰ ਦਬਾਉਣ ਦੇ ਲਈ। ਪਰ ਫਿਰ ਮਾਊਂਟਬੈਟਨ ਪਲਾਨ 1947 ਦੇ ਵਿੱਚ ਆਉਂਦਾ, ਜਿਹਨੂੰ 3 ਜੂਨ ਪਲਾਨ ਵੀ ਕਹਿੰਦੇ ਨੇ। ਉਸ ਤੋਂ ਬਾਅਦ ਜਿਹੜਾ ਦੇਸ਼ ਆਜ਼ਾਦ ਹੋ ਜਾਂਦਾ, ਜਿਹਦੇ ਕਾਰਨ ਫਿਰ ਇਹ 15 ਅਗਸਤ 1947 ਨੂੰ ਦਿੱਲੀ ਚਲੇ ਜਾਂਦੇ ਨੇ। ਇਸ ਤਰ੍ਹਾਂ ਹੀ 30 ਜਨਵਰੀ 1948 ਨੂੰ
ਜਦੋਂ ਦਿੱਲੀ ਦੇ ਵਿੱਚ ਇੱਕ ਨਿਊ ਦਿੱਲੀ ਦੇ ਵਿੱਚ ਇਹ ਬਿਰਲਾ ਹਾਊਸ ਦੇ ਵਿੱਚ ਪ੍ਰਾਰਥਨਾ ਕਰਨ ਦੇ ਲਈ ਸਵੇਰੇ ਜਾਂਦੇ ਨੇ, ਉਸ ਵਕਤ RSS ਦੇ ਇੱਕ ਮੈਂਬਰ ਨੱਥੂ ਰਾਮ ਗੋਡਸੇਸ ਦੀ ਇਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੰਦਾ, ਜਿਸ ਦੇ ਕਾਰਨ ਜਿਹੜਾ ਇਹਨਾਂ ਦਾ ਚੈਪਟਰ ਹੈ ਜਿਹੜਾ ਕਲੋਜ਼ ਹੋ ਜਾਂਦਾ। ਅਤੇ ਇਹ ਸਾਡੇ ਗਾਂਧੀ ਨੇ ਏਰਾ ਦੇ ਵਿੱਚ ਜਿੰਨੇ ਵੀ ਮੋਸਟ ਇੰਪੋਰਟੈਂਟ ਕੁਸ਼ਚਨ ਨੇ ਅਤੇ ਡੇਟਸ ਨੇ, ਮੈਂ ਸਾਰੀਆਂ ਨੂੰ ਗੱਲੇ ਗੱਲੇ ਕਰਕੇ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ ਹੈ। ਕੋਈ ਵੀ ਇਹੋ ਜਿਹਾ ਪੁਆਇੰਟ ਹੈ ਜਿਹੜਾ ਇਹਨਾਂ ਦੇ ਪੁਆਇੰਟ ਇਸ ਪੁਆਇੰਟ ਆਫ ਵਿਊ ਦੇ ਉੱਤੇ ਕੋਈ ਨਹੀਂ ਰਿਹਾ, ਕਦੋਂ ਕੀ ਹੋਇਆ, ਕਿਵੇਂ ਹੋਇਆ, ਕੀ ਲੋਜੀਕਲ ਸੀਗਾ, ਅਤੇ ਮੈਂ ਕ੍ਰੋਨੀਕਲ ਆਰਡਰ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਤੁਹਾਨੂੰ ਮੇਰਾ ਬਣਾਉਣ ਦਾ ਤਰੀਕਾ ਚੰਗਾ ਲੱਗਿਆ ਹੋਵੇ, ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਬਾਕੀ ਵੀ ਇਸ ਲੋਜੀਕਲ ਤਰੀਕੇ ਦੇ ਨਾਲ, ਸੌਖੇ ਤਰੀਕੇ ਦੇ ਨਾਲ ਚੀਜ਼ਾਂ ਨੂੰ ਜਾਣ ਸਕਣ। ਧੰਨਵਾਦ। ਸਤਿ ਸ਼੍ਰੀ ਅਕਾਲ।